पंजाब दी नौजवानी जिथे विदेशों के जाके काम करने तरजीह दिंदी है, पढ़ाई में तरजीह दिंदी है, उत्थे ही पंजाब दे बंगा विधानसभा तो बंगा ही ब्लॉक दे पिंड मल्लूपोता दे नौजवान जिन्होंने इंग्लैंड दे विच अपना वड्डा कारोबार स्थापित किया है, उन्होंने अपने ही पिंड दे विच एक फैक्टरी ला के पंजाब वासियां नू एक नवी दिशा देने की कोशिश की है। आओ कराने गल थी देव थिंद दे नाल। देव जी, तुसी इंग्लैंड दे विच कारोबार करते हो, वह कारोबार कहदा करते हो? इंग्लैंड दे विच जी अपना कारोबार हैगा लेडीज़ फैशन का, वैसटर्न का, तो आप उत्थे मैन्युफैक्चरिंग करते हैं अपनी वैबसाइट आ, बाकी जिहड़ा आपां स्टोर भी हैगे अपने, बाकी स्टोर ग्रुप नूं आपां अपने लेबल जिहड़ा आ उहदे नाल गारमेंट्स प्रोवाइड भी करते हैं। तुसी पंजाब नूं किहो जी तरजीह देना चाहते हो? अज स्थापित किया तुसी, लखां रुपए ला के फैक्टरी शुरू की है। देखो, एक छोटी जी कोशिश सी साडी, कई टाइम तो सोच रहे सके ये, तो जो असी देख रहे हैं माहौल तुहानू पता ही है पंजाब का बहुत वधिया नहीं हैगा, तो इस करके कई बार कई जने ने सलाह के नाल ये सानू कहा गया कि भई तुसी ये काम ना करो क्योंकि पंजाब के हालात जिहड़े वाले ठीक नहीं, पर फिर भी ना गल्लां नू इग्नोर करके थोड़ा जिहा असी सोचा कि एक ट्राई करके देखते हैं कि शायद असी कामयाब हो जाइए। तो उस गल मैं एक जोड़नी चाहना क्योंकि जिदा तुम्हें पता ही है कि जिहड़ी ये साड़ी कपड़े की इंडस्ट्री है ज़्यादा जां लुधियाणे आ जां दिल्ली आ जां गुजरात साइड ते आ, पर असी फिर भी वह चीज़ा छड के मेरा यह सगा कि असी इस इलाके चो गए हैं भी असी एक बार ट्राई करते हैं कि आप अपने एरिए दे विच शुरू करिए, अपने पिंड दे विच शुरू करिए, तां कि जिहड़े इत्थे बेरोज़गार नौजवान हैगे आ उन्हां नूं आपां काम दे सकीए। तो हुण तुसीं जिद्दां देखिया ही आ कि असी तकरीबन साढ़े कोल 60 दा स्टाफ हैगा 60, तो नॉर्मली असी जिहड़ा देख रहे हैं कि सानूं अबाउट 150 दा स्टाफ इत्थे असी चाहिदा है। फैक्टरी तुसीं खोली आ एच के फैशन? हाँ जी। इस दे विच सरकार ने कोई योगदान पाया जां तुसीं सरकार दे कोल गए आ कि मैं आह काम करन लगा जिहदे विच करीब इलाके की 150 कुड़ियां दे लगभग जिन्हां नूं रोज़गार दिता जाणा, कोई हैल्प? नहीं, हजे तक तो सरकार वालों सानू कोई हैल्प नहीं मिली हैगी, तो असी थोड़ी ट्राई की है पर हजे असी आई थिंक शायद राइट परसन तक नहीं पहुँच सके। मतलब तुसीं तुहाडा भी ये कहना कि मैं सही दिशा वाल जां मैं नहीं जा सकिया जां सरकार का कोई नुमाइंदा जिहड़ा वो मैनू उस पासे ते नहीं ले जा सकिया जिहड़ा एक मुकाम दसे कि तुसीं की कर सकते हो या की करना चाहते हो या किस तरीके दे नाल बच्चों को रोज़गार होर मिल सकता? बिल्कुल जी, तुहानूं मैं दस दिना कि जिहड़ा साडा ये प्रोजैक्ट सीगा असीं एक ट्रायल बेस के उत्ते शुरू किया, जे साडी ये ट्रायल सक्सैस हुंदी आ ते सानूं सरकार अपने वालों जिहड़ियां सपोर्ट करदी आ। मेन चीज़ तुसीं देख लो इत्थे सानूं जिहड़े NREs आ ते इत्थे वाले भी आ, प्रॉब्लम यह हुंदी आ कि कोई भी एक काम आपां करवाउणा आ उहदे लई हफ्ता दो हफ्ते चार हफ्ते सानू गेड़े लाने पैंदे आ, घूमने पैंदे आ, ते मैनू नहीं लगता कि कोई भी NRE दे कोल इन्ना क टाइम हुंदा आ कि वह इन्ना टाइम अपना इत्थे स्पेंड करे। तो आई थिंक जदों ये चक्कर लगते आ इन्हां चक्करां दे खात करके ही कई लोग डिसपॉइंटेड हुंदे आ ते वह वापस चले जाते हैं, पर मैं इस बार पक्का इरादा बनाया सी बे चलो मुश्किलां तां आउणियां ही आ पर आपां एक बार ये ट्राई करनी है, जे अपनी ये ट्रायल सक्सैस हुंदी आ ते उस तो बाद साडा प्लैन हैगा जी कि असी घट्टो घट 2000 स्टाफ नूं सिर्फ मैन्युफैक्चरिंग साइड दे उत्ते 2000 स्टाफ सानू चाहिदा ना, ते असी वो अपने इलाके दे विच जरूर लाउणा चाहवांगे, पर इह तां ही हो सकदा आ कि जे असी इन्हां जिहड़ियां सानू मुश्किलां आ रहियां आ वो मुश्किलां साडियां सुणियां जाण ते सानू बहुता इधर उधर घूमना ना पवे, जिस तरह कि हुण असी यूज़ टू हाँ कि असी जो भी काम करना आ वो जां उत्थे इंग्लैंड दे विच जां आपां बाकी होर कंट्रियां च भी सारियां च इक्को ही मैथड हैगा आ, जां तां असी ओवर द फोन कर लैंदे आ जां वो चीज़ ऑनलाइन हो जाती है, तो असी यही चीज़ चाहते हैं इत्थे भी सरकार वालों यही मंग आ साडी कि NREs बहुत आ साडे भरा जिहड़े इत्थे इनवैसट करना चाहते आ, बट प्रॉब्लम यही आ कि सानू राइट परसन कोई ना कोई प्रोवाइड किया जाए, एक परसन होवे जिहदे कोल असी जाइए जिहड़ी साडी समस्या सुने ते साडा जिहड़ा हल आ वो छेती हो जाए। तुसी ये चाहुंदे कि डिस्ट्रिक्ट दे विच
ਕੋਈ ਇੱਕ ਇਹੋ ਜਿਹਾ ਸਰਕਾਰ ਆਪਣਾ ਨੁਮਾਇੰਦਾ ਸਥਾਪਿਤ ਕਰ ਦੇਵੇ ਕਿ ਜਿਹਦੇ ਕੋਲੋਂ ਤੁਹਾਨੂੰ ਹਰ ਫੈਸਿਲਿਟੀ ਮਿਲ ਸਕਦੇ, ਤੁਸੀਂ ਜਿੰਨੇ ਵੀ NRI ਆ ਤੁਸੀਂ ਆਪਣੀ ਜਾ ਕੇ ਜਿਹੜਾ ਇੰਡਸਟਰੀ ਲਾਉਣਾ ਚਾਹੁੰਦੇ ਆ ਜਾਂ ਕੋਈ ਫੈਕਟਰੀ ਲਾਉਣਾ ਚਾਹੁੰਦੇ ਆ ਕਿ ਉਸ ਬੰਦੇ ਨਾਲ ਇੱਕ ਦੇ ਨਾਲ ਹੀ ਸੰਬੰਧਿਤ ਹੋ ਜਾਵੇ ਕੰਮ। ਦੇਖੋ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਆਪਣਾ ਜਿਹੜਾ ਇਹ ਹਲਕਾ ਆ ਜਾਂ ਆਪਣਾ ਜਿਹੜਾ ਏਰੀਆ ਆ ਇਹ NRI ਬੈਲਟ ਆ, ਅਤੇ ਬਹੁਤ ਜ਼ਿਆਦਾ ਮੈਂ ਇੱਥੇ ਸ਼ੁਰੂ ਕੀਤਾ ਕੰਮ, ਮੈਨੂੰ ਕਾਫੀ ਫੋਨ ਕਾਲਸ ਬਾਹਰੋਂ ਆ ਰਹੀਆਂ ਆ ਬਈ ਠੀਕ ਆ ਦੇਖਦੇ ਹਾਂ ਕਿੱਦਾਂ ਹੁੰਦੀ ਆ, ਜੇ ਹੁਣ ਤੁਸੀਂ ਬੈਠੇ ਆ ਬਈ ਸ਼ਾਇਦ ਵੀ ਤੁਹਾਨੂੰ ਦੇਖ ਕੇ ਅਸੀਂ ਵੀ ਕੋਈ ਹੋਰ ਆਪਣਾ ਕਾਰੋਬਾਰ ਇੱਥੇ ਸ਼ੁਰੂ ਕਰ ਸਕਦੇ ਹਾਂ। ਮੈਂ ਇੱਥੇ ਦੱਸਣਾ ਚਾਹੁੰਦਾ ਸਾਡੇ ਭਰਾ ਆ ਟਰਾਂਟੋ ਤੋਂ ਏਸ਼ੀਅਨ ਫੂਡ ਸੈਂਟਰ, ਜਿਹਨਾਂ ਦੇ ਕਿ ਏਸ਼ੀਅਨ ਫੂਡ ਸੈਂਟਰ ਦੇ ਨਾਂ 'ਤੇ 10-12 ਬ੍ਰਾਂਚਾਂ ਜਿਹੜੀਆਂ ਬ੍ਰਾਂਪਟਨ ਏਰੀਏ ਦੇ ਵਿੱਚ ਆ, ਆਪਣੇ ਫਿਰ ਟਰਾਂਟੋ ਏਰੀਏ ਦੇ ਵਿੱਚ ਆ, ਕੈਲਗਰੀ ਦੇ ਵਿੱਚ ਆ, ਅਤੇ ਉਹਨਾਂ ਦੇ ਨਾਲ ਵੀ ਮੇਰੀ ਡਿਸਕਸ ਹੋਈ ਭਾਅ ਜੀ ਉਹਨਾਂ ਦੇ ਨਾਲ, ਅਤੇ ਉਹ ਵੀ ਚਾਹੁੰਦੇ ਆ, ਉਹ ਵੀ ਆਪਣੇ ਇਸੇ ਹਲਕੇ ਤੋਂ ਆ, ਉਹ ਵੀ ਚਾਹੁੰਦੇ ਆ ਕਿ ਆਪਾਂ ਕੋਈ ਨਾ ਕੋਈ ਇੱਥੇ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰੀਏ, ਵੀ ਆਪਾਂ ਹੋਰ ਵੀ ਸਟੇਟਾਂ 'ਚ ਜਾਂਦੇ ਹਾਂ ਉੱਥੋਂ ਸਮਾਨ ਇਕੱਠਾ ਕਰਦੇ ਹਾਂ ਅਤੇ ਆਪਾਂ ਉੱਧਰ ਨੂੰ ਭੇਜਦੇ ਹਾਂ। ਅਤੇ ਮੇਨ ਗੱਲ ਉਹੀ ਆ ਜਾਂਦੀ ਆ ਕਿ ਜ਼ਰੂਰ ਸਾਨੂੰ ਇਹੀ ਚੀਜ਼ ਦੀ ਇੱਕ ਲੋੜ ਆ ਕਿ ਕੋਈ ਇੱਕ ਜਿਹੜਾ ਆ ਕੋਈ ਵੀ ਬੰਦਾ ਜਿਹੜਾ ਆ ਉਹ ਪ੍ਰੋਵਾਈਡ ਕੀਤਾ ਜਾਵੇ ਜਿਹਦੇ ਨਾਲ ਡਿਸਕਸ ਕਰਕੇ ਸਾਡੀ ਸਮੱਸਿਆ ਉੱਥੋਂ ਹੀ ਹੱਲ ਹੋਵੇ, ਅਤੇ ਸਾਨੂੰ ਇੱਦਾਂ ਨਾ ਹੋਵੇ ਵੀ ਸਾਨੂੰ ਅਸੀਂ ਕੋਈ ਆਪਣਾ ਬਿਜਲੀ ਦਾ ਟਰਾਂਸਫਾਰਮਰ ਲਾਉਣਾ ਆ, ਕਦੇ ਸਾਨੂੰ ਉਹਦੇ ਲਈ ਕਿਸੇ ਪਾਸੇ ਜਾਣਾ ਪਵੇ, ਕਦੇ ਕਿਸੇ ਪਾਸੇ ਜਾਣਾ ਪਵੇ। ਇਹ ਸਮੱਸਿਆ ਜਿਹੜੀਆਂ ਜੇ ਮੈਨੂੰ ਲੱਗਦਾ ਹੈ ਕਿ NRI ਦੀਆਂ ਸੋਲਵ ਹੋ ਜਾਣ, ਅਤੇ ਮੈਨੂੰ ਲੱਗਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦੇਖ ਕੇ ਕਾਫੀ ਜਿਹੜੇ ਸਾਡੇ ਭਰਾ ਆ ਉਹ ਇੱਥੇ ਇਨਵੈਸਟ ਜ਼ਰੂਰ ਕਰੂਗੇ। ਇਹ ਪਿੰਡ ਮੱਲੂਪੋਥਾ ਬੰਗਾ ਬਲੋਕ ਦੇ ਵਿੱਚ ਕਿੱਥੇ ਸਥਿਤ ਆ ਅਤੇ ਕਿਸ ਤਰੀਕੇ ਦੇ ਨਾਲ ਤੁਹਾਨੂੰ ਜੇ ਕਿਸੇ ਨੇ ਕੰਟੈਕਟ ਕਰਨਾ ਉਹ ਕਿੱਦਾਂ ਕਰ ਸਕਦਾ? ਸਾਡਾ ਫੈਕਟਰੀ ਦਾ ਨੰਬਰ ਜੀ ਜਿਹੜਾ ਹੈਗਾ ਹੋਗਾ 7901851547 790-185-1547। ਇਹ ਨੰਬਰ ਦੇ ਉੱਤੇ ਕੰਟੈਕਟ ਕੀਤਾ ਜਾ ਸਕਦਾ। ਬਾਕੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਬੰਗਿਆਂ ਤੋਂ 4 ਕਿਲੋਮੀਟਰ ਹੈ, ਅਤੇ ਦੂਸਰੀ ਗੱਲ ਆ ਸਾਡੇ ਪਿੰਡ ਟ੍ਰੇਨ ਸਟੇਸ਼ਨ ਵੀ ਹੈਗਾ, ਅਤੇ ਜੋ ਕਿ ਜਲੰਧਰ ਤੋਂ ਜੇਜੋ ਨੂੰ ਜਿਹੜੀ ਲਾਈਨ ਜਾਂਦੀ ਆ ਟ੍ਰੇਨਾਂ ਵੀ ਆਉਂਦੀਆਂ, ਅਤੇ ਉਹਦੀ ਸਹੂਲਤ ਵੀ ਲਈ ਜਾ ਸਕਦੀ ਆ। ਬਾਕੀ ਜਿੱਦਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਅਸੀਂ ਆਪ ਆਪਣੇ ਟਰਾਂਸਪੋਰਟ ਦਾ ਪ੍ਰਬੰਧ ਕੀਤਾ, ਬੰਗਿਆਂ ਤੋਂ ਵੀ ਸਾਡੀ ਟਰਾਂਸਪੋਰਟ ਆਉਂਦੀ ਹੈ ਕਿ ਕੋਈ ਕਿਸੇ ਨੂੰ ਵੀ ਆਉਣ ਜਾਣ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਅਤੇ ਅਸੀਂ ਉੱਥੋਂ ਪਿੱਕ ਕਰਦੇ ਹਾਂ ਅਤੇ ਉਹਨਾਂ ਨੂੰ ਵਾਪਸ ਜਿਹੜਾ ਆਇਆ ਸੀ ਉੱਥੇ ਛੱਡ ਦਿੰਦੇ ਹਾਂ। ਸਰ, ਮੈਂ ਜਿੰਦਰ ਕੌਰ, ਪਿੰਡ ਗੁਣਾਚੌਰ। ਅਸੀਂ ਗੁਣਾਚੌਰ ਤੋਂ ਮੱਲੂਪੋਥੇ ਇੱਥੇ HK ਫੈਸ਼ਨ ਡਿਜ਼ਾਇਨਿੰਗ ਦਾ ਕੰਮ ਕਰਦੀ ਹਾਂ। ਮੈਂ ਇੱਥੇ ਪ੍ਰਵਾਸੀ ਭਾਰਤੀਆਂ ਵੱਲੋਂ ਖੋਲ੍ਹਿਆ ਗਿਆ ਆ HK ਫੈਸ਼ਨ, ਜਿੱਥੇ ਗਾਰਮੈਂਟ ਬਣਾਏ ਜਾਂਦੇ ਆ, ਵੈਸਟਰਨ ਗਾਰਮੈਂਟ ਬਣਾਏ ਜਾਂਦੇ ਜਿਹੜੇ ਇੱਥੋਂ ਬਣਾ ਕੇ UK ਦੇ ਵਿੱਚ ਭੇਜੇ ਜਾਂਦੇ ਆ। ਅਤੇ ਇੱਥੇ ਗਰਲਸ ਦੇ ਲਈ ਬਹੁਤ ਸਾਰੀਆਂ ਫੈਸਿਲਿਟੀਜ਼ ਆ, ਜਿਹਦੇ ਵਿੱਚ ਉਹਨਾਂ ਨੂੰ ਸਟਿਚਿੰਗ, ਡਿਜ਼ਾਇਨਿੰਗ, ਪੈਕਿੰਗ ਐਂਡ ਅਦਰ ਕੰਮ ਦਿੱਤਾ ਜਾਂਦਾ ਆ। ਅਤੇ ਇਹਦੇ ਵਿੱਚ ਵਧੀਆ ਸੈਲਰੀ ਪੈਕੇਜ ਵੀ ਦਿੱਤੇ ਜਾਂਦੇ ਆ। ਡਿਜ਼ਾਇਨਿੰਗ ਦਾ ਅਸੀਂ ਸਾਰਾ ਕੰਮ ਕੰਪਿਊਟਰਾਈਜ਼ ਕਰਦੇ ਹਾਂ। ਇੱਥੇ ਕੰਪਿਊਟਰਾਈਜ਼ ਪੈਟਰਨ ਕ੍ਰੀਏਟ ਕੀਤੇ ਜਾਂਦੇ ਆ। ਪੈਟਰਨ ਕ੍ਰੀਏਟ ਕਰਨ ਤੋਂ ਬਾਅਦ ਉਹਦਾ ਮਾਰਕਰ ਰੈਡੀ ਕੀਤਾ ਜਾਂਦਾ ਆ। ਮਾਰਕਰ ਰੈਡੀ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰਿੰਟ ਆਊਟ, ਜਿਹੜਾ ਪ੍ਰਿੰਟਰ ਆ ਉੱਥੇ ਉਹਨੂੰ ਪ੍ਰਿੰਟ ਆਊਟ ਕਰਕੇ ਫਿਰ ਅਸੀਂ ਉਹਨੂੰ ਨੀਚੇ ਕਟਿੰਗ ਲੈ ਭੇਜਦੇ ਹਾਂ। ਇਹ ਜਿਹੜਾ ਕੋਰਸ ਵਾ ਇਹ ਕੀ ਪੰਜਾਬ ਦੇ ਵਿੱਚ ਹੈਗਾ? ਪੰਜਾਬ ਦੇ ਵਿੱਚ ਤਾਂ ਨਹੀਂ ਹੈ, ਬਟ ਨੋਇਡਾ ਸਾਈਡ ਅਵੇਲੇਬਲ ਹੈ। ਜੋ ਫੈਸਿਲਿਟੀ ਪ੍ਰਵਾਸੀ ਭਾਰਤੀਆਂ ਨੇ ਇੱਥੇ ਦਿੱਤੀ ਆ ਉਹ ਇੱਕ ਵਧੀਆ ਆ ਜਾਂ ਕਿ ਘਟੀਆ ਆ? ਨਹੀਂ, ਇਹ ਫੈਸਿਲਿਟੀ ਤਾਂ ਕਾਫੀ ਵਧੀਆ ਆ। ਵੈਸੇ ਅਸੀਂ ਕੋਰਸ ਕਰਨ ਜਾਵਾਂਗੇ ਤਾਂ ਸਾਨੂੰ ਨੋਇਡਾ ਯਾਨੀ ਕਿ ਸਟੇਟ ਤੋਂ ਬਾਹਰ ਜਾ ਕੇ ਕੋਰਸ ਕਰਨਾ ਪੈਣਾ ਆ, ਬਟ ਇੱਥੇ ਆ ਫੈਸਿਲਿਟੀਜ਼ ਆ ਕਿ ਤੁਹਾਨੂੰ 1 ਵੀਕ ਦਾ ਕੋਰਸ ਦਿੱਤਾ ਜਾਂਦਾ ਆ। ਅਤੇ 1 ਵੀਕ ਦੇ ਵਿੱਚ ਕੀ ਆ, ਜੇ ਸਾਨੂੰ ਲੱਗਦਾ ਕਿ ਹਾਂ ਇੰਪਲੋਈ ਹੈਗਾ ਆ ਜੋ ਕੈਪਚਰ ਕਰ ਰਿਹਾ ਆ, ਫਿਰ ਅਸੀਂ ਉਹਨੂੰ ਪਰਮਾਨੈਂਟ ਰੱਖ ਲੈਂਦੇ ਹਾਂ। ਫਿਰ ਅੱਗੇ ਉਹਨਾਂ ਨੂੰ ਪ੍ਰੋਸੀਜਰ 'ਤੇ ਅੱਗੇ ਉਹਨਾਂ ਦੀ ਟ੍ਰੇਨਿੰਗ ਹੁੰਦੀ ਰਹਿੰਦੀ ਹੈ ਨਾਲ ਦੀ ਨਾਲ, ਜਿੱਦਾਂ ਜਿੱਦਾਂ ਉਹ ਕੈਪਚਰ ਕਰਨਾ ਸ਼ੁਰੂ ਕਰਦੇ। ਮੈਂ ਬੰਗਿਆਂ ਤੋਂ ਆਈ ਹਾਂ ਅਤੇ ਅਸੀਂ ਇੱਥੇ HK ਫੈਸ਼ਨ ਫੈਕਟਰੀ 'ਚ ਕੰਮ ਕਰਦੇ ਹਾਂ। ਇੱਥੇ ਬਹੁਤ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਸਾਨੂੰ, ਜਿੱਦਾਂ ਆਉਣ ਜਾਣ ਦੇ ਲਈ ਸਾਨੂੰ ਵੈਨ ਲੱਗੀ ਹੋਈ ਆ, ਉਹਦਾ ਕੋਈ ਚਾਰਜ ਨਹੀਂ ਲਿਆ ਜਾਂਦਾ। ਅਤੇ ਫੈਕਟਰੀ ਦਾ ਮਾਹੌਲ ਬਹੁਤ ਚੰਗਾ ਆ, ਜਿਵੇਂ ਕਿ ਸਾਡੇ ਸਰ ਨੇ ਜਿਹੜੇ ਫੈਕਟਰੀ ਚਲਾਉਂਦੇ ਆ
ਉਹਨਾਂ ਦਾ ਬਿਹੇਵੀਅਰ ਬਹੁਤ ਵਧੀਆ ਵਰਕਰਾਂ ਨਾਲ, ਇੱਥੇ ਵੱਧ ਤੋਂ ਵੱਧ ਤੁਹਾਨੂੰ ਆਉਣਾ ਚਾਹੀਦਾ ਲੋਕਾਂ ਨੂੰ। ਕਿੰਨੀਆਂ ਕੁੜੀਆਂ ਜਿੱਥੇ ਕੰਮ ਕਰਦੀਆਂ? ਐਕਚੁਅਲੀ ਹੋਣੀਆਂ 40 ਦੇ ਨੀਅਰ ਅਬਾਊਟ ਵਰਕਰ ਨੇ ਜਿਹੜੇ ਕੰਮ ਕਰ ਰਹੇ ਇਸ ਟਾਈਮ। ਇੱਥੇ ਹੋਰ ਵੀ ਲੋੜ ਹੈਗੀ ਵਰਕਰਾਂ ਦੀ, ਜੇ ਤੁਸੀਂ ਕਰਨਾ ਚਾਹੋ ਤਾਂ ਤੁਸੀਂ ਆ ਸਕਦੇ। ਇੱਥੇ ਕੀ ਕੀ ਬਣਦਾ? ਇੱਥੇ ਡਿਜ਼ਾਈਨਰ ਵੈਸਟਰਨ ਕੱਪੜੇ ਸਟਿਚ ਕੀਤੇ ਜਾਂਦੇ ਆ। ਉਹਦੇ ਵਿੱਚ ਕੀ ਕੀ ਆ? ਉਹਦੇ ਵਿੱਚ ਜਿਵੇਂ ਕਿ ਡਰੈਸ ਦੇ ਨਾਲ ਜਿਵੇਂ ਜੰਪ ਸੂਟ ਹੋ ਗਏ, ਮੈਕਸੀ ਡਰੈਸਿੰਗ ਹੋ ਗਈਆਂ, ਮਿਡੀ ਡਰੈਸ ਲਾਈਕ ਇੱਦਾਂ ਦੇ।